ਸਹੀ ਦੂਜੀ ਲੱਤ ਵੀ ਖਿੱਚਣਾ ਥੋੜੀ ਦੱਬਣੀ ਦੱਬ ਪੈਣੀ ਨਹੀਂ ਚੱਲ ਆ ਗਿਆ ਹੁਣ ਇਹਦੇ ਜੋੜ ਨਾਲ ਇਹ ਤਾਂ ਕਹਿੰਦੇ ਹੁਣ ਪੈਰ ਵੱਜੂ ਵੇਖੀ ਗੋਲੀਆਂ ਨਿਕਲ ਆ ਗਿਆ ਸਾਰੇ ਜਗ੍ਹਾ ਕੋਈ ਪੈਰ ਦੇ ਚੱਲ ਆ ਗਿਆ ਚੱਲ ਖਿੱਚਦੇ ਨਹੀਂ ਪੈਂਦਾ ਤੁਸੀਂ ਖਿੱਚ ਲੈ ਭੱਜੂਗਾ ਗੋਲੀ ਮਾਰ ਕੇ ਮਾਰੋ ਅੰਦਰ ਛੱਡ ਦੇ